ਸਤਿ ਸ਼੍ਰੀ ਅਕਾਲ ਜੀ, ਮਨਰਾਜ ਸਿੱਧ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਆਈ ਹੋਪ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਸਵੇਰ ਦਾ ਟਾਈਮ ਹੈ ਅਤੇ ਆਪਾਂ ਵਲੋਗ ਸ਼ੁਰੂ ਕਰ ਲਿਆ ਅਤੇ ਕੁਛ ਰੂਟੀਨ ਵਰਕ ਆਪਾਂ ਕਰ ਲਿਆ, ਜਿਵੇਂ ਬਾਹਰਲੇ ਵਿਹੜੇ ਵਗੈਰਾ ਦੀ ਸਫਾਈ ਕਰ ਰਹੀ ਹਾਂ। ਅਤੇ ਹੁਣ ਜਿਵੇਂ ਰੇਤਾ ਤੂੜੀ ਵਗੈਰਾ ਬਹੁਤ ਆਉਂਦਾ ਅਤੇ ਉਹਦੀ ਭੱਖ ਜੀ ਮੈਨੂੰ ਚੜ ਜਾਂਦੀ ਹੈ, ਇਸ ਕਰਕੇ ਥੋੜ੍ਹੀ ਖੰਘ ਦੀ ਪ੍ਰੋਬਲਮ ਹੋ ਰਹੀ ਹੈ। ਚਲੋ ਜੀ, ਹੌਲੀ ਹੌਲੀ ਹੋ ਜੂਗੀ ਠੀਕ। ਕਈਆਂ ਨੂੰ ਇਹ ਐਲਰਜੀ ਦੀ ਪ੍ਰੋਬਲਮ ਜੀ ਹੋ ਜਾਂਦੀ ਹੈ ਇਸ ਮੌਸਮ ਜੇ ਇਹਦੇ ਵਿੱਚ। ਅਤੇ ਹੁਣ ਮੈਂ ਲੱਗੀ ਸੀਗੀ ਕਿਚਨ ਦੇ ਕੁਛ ਕੰਮ ਕਾਜ ਕਰਨ ਵਾਸਤੇ। ਬਣੇ ਰਹੋ ਅੱਜ ਦੇ ਵਲੋਗ ਦੇ ਵਿੱਚ, ਮਿਲਾਂਗੇ ਆਪਾਂ ਬਾਅਦ ਵਿੱਚ। ਇੱਥੇ ਟਾਈਮ ਹੋ ਗਿਆ ਦੁਪਹਿਰ ਦੇ 3 ਵਜੇ ਦਾ। ਦੁਪਹਿਰ ਦੀ ਚਾਹ ਪੀਣ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਪੋਚਾ ਲਾਉਣ। ਕੋਸ਼ਿਸ਼ ਮੇਰੀ ਸਵੇਰੇ ਸੀਗੀ, ਮੈਂ ਕਿਹਾ ਚਲੋ ਸਵੇਰੇ ਹੀ ਪੋਚੇ ਵਾਲਾ ਕੰਮ ਨਿਬੇੜ ਦੂੰਗੀ, ਪਰ ਸਵੇਰੇ ਇੰਨਾ ਵੀ 2 ਦਿਨ ਡਸਟਿੰਗ ਵਗੈਰਾ ਹੋਈ ਨਹੀਂ ਸੀ, ਇਸ ਕਰਕੇ ਸੈਲਫਾਂ ਵਗੈਰਾ ਸਾਫ਼ ਕੀਤੀਆਂ, ਬੈੱਡਸ਼ੀਟਾਂ ਵਗੈਰਾ ਝਾੜੀਆਂ, ਪੌੜੀਆਂ ਵਗੈਰਾ ਜਿਹੜੀਆਂ ਉੱਥੋਂ ਝਾੜੂ ਵਗੈਰਾ ਕੱਢਿਆ, ਅਤੇ ਇਸ ਕਰਕੇ ਕਾਫੀ ਟਾਈਮ ਮੈਨੂੰ ਡਸਟਿੰਗ 'ਤੇ ਹੀ ਲੱਗ ਗਿਆ। ਅਤੇ ਉਸ ਤੋਂ ਬਾਅਦ ਇੱਥੇ ਚੌਂਕੇ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਆ ਗਈ, ਫਿਰ ਧੁੱਪ ਛੇਤੀ ਆ ਜਾਂਦੀ ਆ ਅਤੇ ਇਸ ਟਾਈਮ ਜਿਹੜੀ ਆ ਉਹ ਪਰਛਾਵਾਂ ਢਲ ਜਾਂਦਾ ਆ। ਤਾਂ ਫਿਰ ਮੈਂ ਕਿਹਾ ਚਲੋ ਮੈਂ ਬਾਅਦ 'ਚ ਹੀ ਲਾਊਂਗੀ ਪੋਚਾ, ਕਿਉਂਕਿ ਹੁਣ ਵੈਸੇ ਵੀ ਕਈ ਦਿਨ ਪਾਣੀ ਦੀ ਦਿੱਕਤ ਸੀਗੀ, ਤਾਂ ਉਸ ਤੋਂ ਬਾਅਦ ਹਨੇਰੀਆਂ ਵੀ ਕਿੰਨੇ ਦਿਨ ਆਈਆਂ, ਕਈ ਵਾਰ ਮੀਂਹ ਦੀਆਂ ਛਿੱਟਾਂ ਜਿਹੀਆਂ ਵੀ ਆ ਗਈਆਂ ਅਤੇ ਰੇਤਾ ਜਿਹਾ ਬਹੁਤ ਜੰਮ ਗਿਆ ਸੀਗਾ। ਇਸ ਕਰਕੇ ਅੱਜ ਮੈਂ ਕਿਹਾ ਚੰਗੀ ਤਰ੍ਹਾਂ ਹੀ ਐਕਸਰਸਾਈਜ਼ ਹੋਣੀ ਆ ਇੱਥੇ। ਸਵੇਰੇ ਮੈਨੂੰ ਥਕਾਵਟ ਜੀ ਵੀ ਹੋ ਗਈ, ਫਿਰ ਐਂ ਹੁੰਦਾ ਨਾ ਕਈ ਵਾਰੀ ਆਪਾਂ ਆਪਦੇ ਸਰੀਰ ਨਾਲ ਧੱਕਾ ਜਿਹਾ ਕਰ ਜਾਂਦੇ ਹਾਂ ਤਾਂ ਫਿਰ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਫਿਰ ਮੈਂ ਕਿਹਾ ਚਲੋ ਰੈਸਟ ਕਰਨ ਤੋਂ ਬਾਅਦ ਫਿਰ ਹੀ ਲਾਊਂਗੀ, ਫਿਰ ਚੰਗੀ ਤਰ੍ਹਾਂ ਲੱਗ ਤਾਂ ਜਾਊਗਾ। ਔਰ ਅੱਜ ਤਾਂ ਵੈਸੇ ਵੀ ਪਾਣੀ ਬਹੁਤ ਲੱਗ ਰਿਹਾ ਸੀ, ਬਹੁਤ ਮੈਲ ਜਿਹੜੀ ਫਰਸ਼ 'ਤੇ ਨਿਕਲ ਰਹੀ ਸੀਗੀ, ਕਿਉਂਕਿ ਪਹਿਲਾਂ ਐਂ ਹੁੰਦਾ ਸੀ, ਇਹ ਕਹਿ ਦਿੰਦੇ ਸੀ ਜੇ ਪਾਣੀ ਮੁਕਾ ਤਾ ਨਾ ਪੋਚੇ ਲਾਏ ਤਾਂ ਦੇਖ ਲਓ ਅਸੀਂ ਨਹੀਂ ਲਿਆ ਕੇ ਦੇਣਾ। ਫਿਰ ਕੋਸ਼ਿਸ਼ ਇਹ ਹੁੰਦੀ ਸੀ ਵੀ ਜਿਹੜੇ ਡੇਲੀ ਰੂਟੀਨ ਦੇ ਮੇਨ ਕੰਮ ਹੈ ਜਿਵੇਂ ਕੱਪੜੇ ਧੋਣੇ, ਨਹਾਉਣਾ ਪਸ਼ੂਆਂ ਵਾਸਤੇ ਜਿਹੜੇ ਬਹੁਤ ਜ਼ਰੂਰੀ ਹੈ ਨਾ, ਉਹੀ ਜ਼ਿਆਦਾ ਕਰ ਲਈਦੇ ਸੀਗੇ, ਕਿਉਂਕਿ ਐਂ ਫਿਰ ਪਾਣੀ ਦੀ ਸਭ ਨੂੰ ਦਿੱਕਤ ਬਹੁਤ ਆ ਰਹੀ ਸੀਗੀ। ਅਤੇ ਤਾਂ ਕਰਕੇ ਆਪਾਂ ਕੋਸ਼ਿਸ਼ ਇਹ ਕੀਤੀ ਵੀ ਜਿੱਥੇ ਜਿੰਨਾ ਚਿਰ ਹੋ ਸਕੇ ਪੋਚਾ ਨਾ ਲਈਏ, ਸਿਰਫ ਕਿਚਨ ਦੀ ਸਫਾਈ ਕਰ ਲੈਂਦੀ, ਵਾਸ਼ਰੂਮ ਵਗੈਰਾ ਧੋ ਲਈਦੇ ਸੀਗੇ ਜਿਹੜੇ ਬਹੁਤ ਜ਼ਰੂਰੀ ਸੀਗੇ। ਅਤੇ ਸਵੇਰੇ ਮੈਂ ਬਸ ਇਹ ਸੋਚਦੀ ਸੀ ਵੀ ਲਾਵਾਂ ਕਿ ਨਾ ਲਾਵਾਂ, ਇਸੇ ਕੰਮ 'ਚ ਲੱਗੀ ਰਹੀ। ਅਤੇ ਚਲੋ ਜੀ, ਇੰਨਾ ਸ਼ੁਕਰ ਹੈ ਵੀ ਪਾਣੀ ਆ ਗਿਆ, ਹੁਣ ਤਾਂ ਡੇਲੀ ਲੱਗ ਜਾਇਆ ਕਰਨਗੇ, ਫਿਰ ਤਾਂ ਇੰਨੀ ਮਿੱਟੀ ਘੱਟਾ ਹੋਣ ਨਹੀਂ ਦਿੰਦੇ। ਵੈਸੇ ਵੀ ਗਰਮੀਆਂ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਜਿਹੜੀ ਟੈਨਸ਼ਨ ਹੈ ਸਫਾਈਆਂ ਦੀ ਰਹਿੰਦੀ ਹੈ, ਕਿਉਂਕਿ ਹੁਣ ਤਾਂ ਹਨੇਰੀਆਂ ਅਤੇ ਰੇਤਾ ਹੁੰਦਾ ਹੀ ਰਹਿੰਦਾ ਆ। ਪਤਾ ਨਹੀਂ ਗੇਟ ਵੀ ਬੰਦ ਰੱਖੀ ਦੇ, ਫਿਰ ਵੀ ਪਤਾ ਨਹੀਂ ਰੇਤਾ ਕਿੱਥੋਂ ਦੀ ਆ ਜਾਂਦਾ ਨਾ। ਕਈ ਕਹਿ ਲੈਂਦੇ ਵੀ ਗੇਟਾਂ ਦੇ ਥੱਲੇ ਉਹ ਜਿਹੜੇ ਲਵਾਏ ਹੁੰਦੇ ਵੀ ਉਹ ਲੱਗੇ ਹੋਣ ਤਾਂ ਰੇਤਾ ਨਹੀਂ ਆਉਂਦਾ, ਪਰ ਮੈਂ ਤਾਂ ਉੱਥੇ ਗਈ ਸੀਗੀ ਅਤੇ ਉੱਥੇ ਵੀ ਲੱਗੇ ਹੋਏ ਆ, ਪਰ ਰੇਤਾ ਤਾਂ ਫਿਰ ਵੀ ਬਹੁਤ ਆ ਹੀ ਜਾਂਦਾ ਆ। ਜੀ ਇੱਧਰ ਪੋਚਾ ਵਗੈਰਾ ਸਾਰਾ ਲਾਤਾ, ਕਿਉਂਕਿ ਹੁਣ ਪਾਣੀ ਆਇਆ ਕਾਫੀ ਲੇਟ, ਅਤੇ 15 ਦਿਨ ਹੋ ਗਏ ਸੀਗੇ ਪੋਚੇ ਨਹੀਂ ਲੱਗੇ, ਹਜੇ ਵੀ ਪੂਰੀ ਫਰਸ਼ ਸਾਫ਼ ਨਹੀਂ ਹੋਈ, ਹਜੇ ਬਹੁਤ ਪਾਣੀ ਬਹੁਤ ਬਾਲਟੀਆਂ ਨਾਲ ਮੈਂ ਇੱਥੇ ਪੋਚਾ ਲਾਇਆ ਅਤੇ ਉਹ ਪਾਣੀ ਮੈਂ ਪਾਇਆ ਗਮਲਿਆਂ ਦੇ ਵਿੱਚ। ਅਤੇ ਇੱਧਰ ਆਪਾਂ ਕਿਚਨ ਦਾ ਵੀ ਕੰਮ ਕਾਜ ਸਾਰੇ ਕਰ ਲਏ ਆ, ਦਾਲ ਬਣਾ ਲਈ ਆ ਅਤੇ ਇਹ ਲੈਂਦੇ ਸੀਗੇ ਟਮਾਟਰ, ਇਹ ਧੁੱਪੇ ਸੀਗੇ, ਹੁਣ ਮੈਂ ਰੱਖਣਾ ਫਰਿੱਜ 'ਚ। ਕੁਛ ਫਰੂਟ ਵਗੈਰਾ ਰੱਖਦੇ ਆ ਅਤੇ ਆਹ ਮਤੀਰਾ, ਇਹ ਵੱਡਾ ਸਾਰਾ ਹੁੰਦਾ ਹੈ, ਤਰਬੂਜ 'ਤੇ ਰੱਖਣਾ ਬੜਾ ਔਖਾ ਹੋ ਜਾਂਦਾ ਫਰਿੱਜ ਦੇ ਵਿੱਚ। ਅਤੇ ਮੈਂ ਸੋਚ ਹੀ ਰਹੀ ਸੀਗੀ ਵੀ ਹੁਣ ਰੱਖਾਂ ਇਸ ਨੂੰ ਜਾਂ ਕੱਟ ਕੇ ਰੱਖਾਂ, ਕਿਉਂਕਿ ਜਗ੍ਹਾ ਹੈ ਨਹੀਂ ਸੀਗੀ, ਫਰੂਟ ਵਗੈਰਾ ਹੋਰ ਰੱਖਦੇ ਆ। ਜੀ ਹੁਣ ਮੈਂ ਆਈ ਸੀ ਹਾਤੇ ਵਿੱਚ, 3-4 ਦਿਨ ਹੋ ਗਏ ਹੁਣ ਇੱਥੇ ਗੇੜਾ ਨਹੀਂ ਲੱਗਿਆ, ਅਤੇ ਅੱਜ ਮੈਂ ਦੇਖਣ ਆਈ ਸੀਗੀ ਕੀ ਹਾਲ ਹੈ, ਕਿਵੇਂ ਸਬਜ਼ੀਆਂ, ਅਤੇ ਇੱਧਰ ਆਪਣਾ ਪੋਲਟਰੀ ਫਾਰਮ ਕਿਵੇਂ ਹੈ। ਇਹਦੇ ਵਿੱਚ ਛੋਟੇ ਛੋਟੇ ਭੱਜ ਰਹੇ ਆ ਸਾਰੇ, ਚੰਗੀ ਤਰ੍ਹਾਂ ਇਹਨੂੰ ਬੰਦ ਕਰ ਲਿਆ।
ਵੇਖ ਕਿਵੇਂ ਭੱਜ ਰਹੇ ਆ। ਖਲਾਰਾ ਪੂਰਾ ਪਾ ਰੱਖਿਆ ਇਹਨਾਂ ਨੇ, ਇੱਕ ਪਾਸੇ ਲੱਗ ਗਏ ਡਰਦੇ ਡਰਦੇ ਵਿੱਚ ਮਾਰ ਰਹੇ ਆ, ਡੱਬੇ ਦੇ ਵਿੱਚ ਭੱਜ ਰਹੇ ਆ। ਇੱਧਰ ਚਕੋਰਾ ਨੇ ਆਂਡਾ ਦਿੱਤਾ ਹੋਇਆ, ਪਰ ਮੈਂ ਇੱਥੋਂ ਕੱਢਦੀ ਨਹੀਂ ਗੀ ਕਿਉਂਕਿ ਮੈਂ ਡਰ ਹੈ ਕਿਤੇ ਉੱਡ ਨਾ ਜਾਣ, ਹੈ ਨਾ। ਪਾਏ ਅੰਦਰ ਆਪੇ ਆਪੇ ਘੱਟੀ ਦੇਖ ਲੈਣਗੇ। ਇੱਧਰ ਕਬੂਤਰ ਕਰ ਰਹੇ ਖੜਕਾ, ਬੱਤਾਂ ਇੱਧਰ ਸ਼ਾਂਤ ਬੈਠੀਆਂ, ਇੱਕ ਭੱਜ ਗਈਆਂ ਦੂਸਰੀ ਸਾਈਡ ਗਈਆਂ। ਕੱਦੂਆਂ ਦੇ ਵੇਲ ਨੂੰ ਹੁਣ ਕੱਦੂ ਲੱਗੇ ਹੋਏ ਹੈ, ਕੋਈ 3-4 ਛੋਟੇ ਛੋਟੇ ਲੱਗੇ ਹੋਏ ਆ। ਹੁਣ ਤਾਂ ਚਲੋ ਪਾਣੀ ਪੈ ਜਾਂਦਾ, ਪਾਣੀ ਆ ਗਿਆ ਕਰਕੇ। ਇੱਧਰ ਲੱਗ ਗਈ ਆ ਲੋਕੀ, ਬਾਕੀ ਹਜੇ ਪੂਰਾ ਨਹੀਂ ਗਾ, ਥੋੜ੍ਹਾ ਸੁੱਕਾ ਹੈਗਾ ਆ ਕਿਉਂਕਿ ਧਰਤੀ ਪਾਣੀ ਵੀ ਕਾਫੀ ਸੋਕ ਲੈਂਦੀ ਹੈ। ਇੱਧਰ ਹੈਚਿੰਗ ਮਸ਼ੀਨ ਚੱਲ ਰਹੀ ਆ ਅਤੇ ਅੰਡੇ ਰੱਖੇ ਹੋਏ ਰਾਜਿੰਦਰ ਨੇ, ਪਤਾ ਨਹੀਂ। ਇੱਧਰ ਹੁਣ ਸਾਰੀ ਸਾਫ਼ ਸਫਾਈ ਹੋ ਗਈ, ਜਗ੍ਹਾ ਕਾਫੀ ਖਾਲੀ ਹੋ ਗਈ ਆ। ਚਿੜੀ ਦੇ ਬੱਚੇ ਦੇਖਦੇ ਆ ਹੈਗੇ ਆ ਜਾਂ ਉੱਡ ਗਏ, ਕਿਉਂਕਿ ਉਸ ਦਿਨ ਮੂੰਹ ਬਾਹਰ ਕੱਢ ਰਹੇ ਸੀਗੇ। ਲੱਗਦਾ ਖਾਲੀ ਹੋ ਗਿਆ ਲੈਣਾ। ਉੱਡ ਗਏ ਹੋਣੇ ਆ, ਹੈ ਨਹੀਂ ਗਏ ਲੱਗਦਾ, ਕਿਉਂਕਿ ਹੁਣ ਨੂੰ ਤਾਂ ਇੱਥੋਂ ਚੁੰਝਾਂ ਬਾਹਰ ਕੱਢਣ ਲੱਗ ਜਾਣੀਆਂ ਸੀ ਉਹਨਾਂ ਨੇ। ਉਸ ਸਾਈਡ 'ਤੇ ਹੈਗੇ ਆ ਕੀ ਆ ਤੋਰੀਆਂ ਦੀ ਵੇਲ, ਦੇਖਦੇ ਉਸ ਨੂੰ ਵੀ ਲੱਗ ਗਏ ਜਾਂ ਨਹੀਂ। ਆੜੂ ਆੜੂ ਪੱਕਣਾ ਸ਼ੁਰੂ ਹੋ ਗਿਆ, ਹਲਕਾ ਹਲਕਾ ਰੈੱਡ ਹੋ ਗਿਆ। ਪਰ ਹਜੇ ਪੋਲਾ ਨਹੀਂ ਹੋਇਆ, ਕੱਚਾ ਆ। ਇੱਧਰ ਹੈਗੀ ਵੇਲ, ਸ਼ਾਇਦ ਤੋੜ ਲਈਆਂ ਹੈ ਨਹੀਂ ਗੀਆਂ, ਹੁਣ ਹੋਰ ਤਾਂ ਲੱਗੀਆਂ ਨਹੀਂ। ਉੱਧਰ ਚਕੋਰ ਆਂਡੇ ਨੂੰ ਮਾਰ ਰਹੀ ਹੈ ਠੂੰਗਾ, ਮੇਲਾ ਤਾਂ ਕੱਢਣਾ ਹੀ ਪੈਣਾ, ਫਿਰ ਤੋੜੀਆਂ ਦਵੇ ਕਿਤੇ। ਦੇਖਦੇ ਹਾਂ ਕਦੇ ਵੀ ਨਾ ਜਾਵੇ ਉੱਡਦੀਆਂ। ਜਿਹੜਾ ਤੋੜ ਦੇਣਾ ਸੀਗਾ ਹੁਣ ਚੱਕ ਲਿਆ। ਹੈਚਿੰਗ ਮਸ਼ੀਨ ਚੱਲ ਰਹੀ ਹੈ, ਖਲਾਰਾ ਜਿਹਾ ਵਾਹਵਾ ਹੀ ਪਾਤਾ ਇੱਥੇ, ਅਤੇ ਆ ਅੰਡੇ ਸ਼ਾਇਦ ਵਿੱਚ ਰੱਖਣ ਵਾਸਤੇ ਰੱਖੇ ਹੋਏ ਆ ਟ੍ਰੇ ਦੇ ਵਿੱਚ। ਇਹ ਅਮਰੂਦਾਂ ਦਾ ਪਲਾਂਟ ਜਿਸ ਨੂੰ ਛੋਟੇ ਛੋਟੇ ਫਲ ਲੱਗਣਾ ਸ਼ੁਰੂ ਹੋ ਗਿਆ। ਅੰਜੀਰਾਂ ਦੇ ਨਹੀਂ ਪਲਾਂਟ ਨੂੰ ਵੀ ਲੱਗੀਆਂ ਹੋਈਆਂ ਅੰਜੀਰਾਂ ਇਸ ਸਾਈਡ 'ਤੇ ਛੋਟੀ ਛੋਟੀਆਂ। ਇਹ ਜਿਹੜੇ ਹਾਈਬ੍ਰਿਡ ਪਲਾਂਟ ਹੈ ਇਹਨਾਂ ਨੂੰ ਵਧੀਆ ਫਲ ਲੱਗਦਾ, ਛੇਤਰ ਲੱਗੀਆਂ ਹੋਈਆਂ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਇੱਧਰ ਬਣਾ ਲਈਏ ਚਟਨੀ ਟਮਾਟਰ ਅਤੇ ਹਰੀਆਂ ਮਿਰਚਾਂ ਦੀ ਦਾਲ ਦੇ ਨਾਲ ਖਾਣ ਵਾਸਤੇ। ਆਟਾ ਵੀ ਆਪਾਂ ਗੁੰਨ ਕੇ ਰੱਖਤਾ ਆ ਅਤੇ ਹੁਣ ਮੈਂ ਲੱਗੀ ਹਾਂ ਖਰਬੂਜਾ ਕੱਟਣ ਵਾਸਤੇ। ਸ਼ਾਮ ਦਾ ਟਾਈਮ, ਕੋਲਡ ਡਰਿੰਕ ਦਾ ਟਾਈਮ ਹੈ, ਭੁੱਖ ਲੱਗੀ। ਲਓ ਜੀ, ਜਿਨ੍ਹਾਂ ਨੇ ਪਿਆਰੇ ਪਿਆਰੇ ਕਮੈਂਟਸ ਕੀਤੇ ਆ ਤੁਹਾਡਾ ਬਹੁਤ ਬਹੁਤ ਥੈਂਕ ਯੂ। ਰਤਨ ਰਾਠੌੜ ਆਈਡੀ ਤੋਂ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ। ਆਸ਼ਾ ਕਰਦੀ ਹਾਂ ਤੁਸੀਂ ਸਭ ਸਪੋਰਟ ਕਰੋਗੇ ਆਪਣੇ ਵਲੌਗਸ ਨੂੰ। ਅਤੇ ਜਸਵਿੰਦਰ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਸਿਸਟਰ, ਆਪਣੇ ਵਲੌਗਸ ਨੂੰ ਪਿਆਰ ਦੇਣ ਲਈ ਅਤੇ ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਰਮਨਦੀਪ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਜੀ। ਅਤੇ ਇੱਦਾਂ ਹੀ ਆਪਣੇ ਵਲੌਗਸ ਨੂੰ ਸਪੋਰਟ ਕਰਦੇ ਰਹੋ ਤਾਂ ਕਿ ਆਪਣਾ ਵਾਚ ਟਾਈਮ ਜਿਹੜਾ ਉਹ ਵੱਧ ਸਕੇ। ਅਤੇ ਅੱਜ ਦਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।